पिंड मूसे दे बिल्कुल नाल पिंड पै जांदा रापुर माखा। ये पिंड ना तलवंडी साबो वाला थर्मल प्लांट आ जिहड़ा उहदे मगरले पासे आ, बैक साइड ते आ इह पिंड। ते इस पिंड दे विच प्रीत अपने प्रीत नाल दे नां दा एक बंदा होर भी आ प्रीत रापुर माखा दे विच। ते इस प्रीत दे रखे हुए आ घोड़े। कमाल दी गल इह आ कि मुंडे ने घोड़े जरूर रखे आ पर दिखाउंदा किसे नूं नहीं, घोड़े चंगे रखी बैठा। आप सारी गलबात करते हैं। पहले उन्होंने पुछदा सी भी बई मैनू दस दे बोलना की आ। मैं क्या भी हजे तो मैनू भी पता नहीं मैं की बोलना, तो मैं तैनू की दसूँगा। बस ऐ गल्लां बातां चलणगियां प्रीत, इहदे विच ही पता लग जाणा की बोलना की नहीं बोलना। प्रीत पहले मैनू ऐ दस भी घोड़े एडे ने रख ले तो दिखाउंदा हैगा तो नहीं गा, बाकी दीआं गल्लां तां फिर करते हैं। ਪਹਿਲਾਂ ਤਾਂ ਬਾਈ ਜੀ ਤੁਹਾਡਾ ਸਤਿ ਸ਼੍ਰੀ ਅਕਾਲ। ਜਿਉਂਦਾ ਰਹੇ ਤੁਸੀਂ ਸਾਡੇ ਇੱਥੇ ਆ ਕੇ ਟਾਈਮ 'ਚ ਟਾਈਮ ਕੱਢ ਕੇ ਆਏ, ਠੀਕ ਹੈ, ਤੁਹਾਡਾ ਬਹੁਤ ਧੰਨਵਾਦ। ਜਿਉਂਦਾ ਰਹੇ। ਅਤੇ ਹੁਣ ਦੱਸੋ ਜੀ। ਹਾਂ ਪਰ ਇਹਦੇ ਕਾਹਤੋਂ ਨਹੀਂ ਦਿਖਾਉਂਦਾ, ਦਿਖਾਉਂਦਾ ਕਿਉਂ ਨਹੀਂ? ਬਸ ਇੱਕ ਤਾਂ ਜੀ ਬਸ ਐਂ ਹੁੰਦਾ ਸੀਗਾ ਵੀ ਚੱਲ 2 ਮਹੀਨਿਆਂ ਨੂੰ ਪਾਉਂਦੇ ਹਾਂ ਵੀਡੀਓ ਫੋਟੋ, ਮਹੀਨੇ ਨੂੰ ਬਸ ਐਂ ਕਰਦਾ ਕਰਦਾ ਕਾਲ ਹੋਈ ਜਾਂਦੀ ਸੀਗੀ ਜੀ। ਨਹੀਂ ਮਤਲਬ ਇਕੱਲੇ ਹੀ ਖੇਤੀਬਾੜੀ ਇਕੱਲਾ ਹੀ ਕਰਦਾ? ਨਹੀਂ ਮੇਰਾ ਡੈਡੀ ਵੀ ਕਰਦਾ ਜੀ, ਤੇ ਬਸ ਸ਼ੌਂਕ ਨੂੰ ਰੱਖੇ ਹੋਏ ਸੀਗੇ। ਬਸ ਮੈਂ ਬਾਹਰ ਸ਼ੋਅ ਕਰੀ ਨਹੀਂ ਜੀ, ਕਿਸੇ ਨੂੰ ਦਿਖਾਈ ਨਹੀਂ, ਨਾ ਜੀ ਅੰਦਰ ਹੀ ਖੜਾ ਹੀ ਰੱਖੇ। ਅੰਦਰ ਹੀ ਖੜੇ, ਅੰਦਰ ਹੀ ਖੜਾ ਯਾਰ। ਆਹ ਜਿਹੜਾ ਤੇਰੇ ਕੋਲ ਕਮਾਇਆ ਤਾ ਯਾਰ, ਤਾਂ ਬਹੁਤ ਚੰਗਾ ਘੋੜਾ ਯਾਰ। ਇਹ ਵੀ ਯਾਰਾਂ ਮਿੱਤਰਾਂ ਦੇ ਜਦੋਂ ਉਰੇ ਆਉਂਦੇ ਸੀਗੇ ਹਰੇਕ ਮੈਨੂੰ ਵੀ ਕਹਿੰਦੇ ਸੀ ਯਾਰ ਤੂੰ ਫੋਟੋ ਨਹੀਂ ਕਰਾਉਂਦਾ ਵੀਡੀਓ ਨਹੀਂ ਕਰਾਉਂਦਾ, ਤਾਂ ਹੀ ਕਰਾਈ ਨਹੀਂ, ਹੋ ਸਕਦਾ ਸਾਲ ਹੋਰ ਵੀ ਟੱਪ ਜਾਂਦਾ। ਇਹ ਤਾਂ ਯਾਰ ਚਮਕਦਾ ਹੀ ਬਹੁਤ ਆ ਯਾਰ, ਪੁੱਤ ਦਾ ਇਹਦਾ ਯਾਰ ਦਾ ਸ਼ੀਸ਼ੇ ਵਾਂਗੂ ਚਮਕਦਾ। ਇਹ ਲਾਇਆ ਕੀ ਸੀ ਪਿੰਡੇ ਤੇ, ਕੀ ਲਾਇਆ ਸੀ? ਕੁਛ ਨਹੀਂ ਲਾਇਆ ਜੀ। ਹਾਂ ਕਦੇ ਕੁਛ ਨਹੀਂ ਲਾਇਆ ਜੀ, ਐਂ ਚਮਕਦਾ ਐਂ ਚਮਕਦਾ ਜੀ। ਮੈਂ ਨਾ ਜਦੋਂ ਮੈਂ ਆਉਣਾ ਸੀਗਾ ਤੇ ਮੈਂ ਨਾ ਬਾਏ ਪ੍ਰੀਤ ਨੂੰ ਆਖਿਆ, ਮੈਂ ਕਿਹਾ ਪ੍ਰੀਤ ਇਹਦੇ ਨਾ ਤੇਲ ਤੂਲ ਜਿਹਾ ਲਾ ਲਾਂਗੇ ਪਿੰਡੇ ਨੂੰ ਵੀ ਮਾੜਾ ਚਮਕ ਜੀ ਆ ਜਾਂਦੀ ਜਾਨਵਰ ਦੀ। ਇਹ ਮੈਨੂੰ ਕਹਿੰਦਾ ਇਹ ਤਾਂ ਕਟਾਉਣੀ ਪੈਂਦੀ ਹੈ ਚਮਕ। ਨਹੀਂ ਕਹਿੰਦੇ ਐਂ ਚਮਕਦਾ, ਐਂ ਚਮਕਦਾ ਰਹਿੰਦਾ ਜੀ। ਹੂੰ ਜਦੋਂ ਮਰਜ਼ੀ ਦੇਖ ਲਿਓ ਐਂ ਚਮਕਦਾ। ਇਹ ਕਿੰਨੇ ਸਾਲ ਦਾ ਹੋ ਗਿਆ? ਇਹ ਹੋ ਗਿਆ ਜੀ 7 ਸਾਲ ਦਾ ਜੀ। 7 ਸਾਲ ਦਾ ਤੇ ਬੱਚੇ ਕਿੰਨੇ ਕਾ ਗਏ? ਬੱਚੇ ਜੀ ਇਹ ਜੀ 1.5 ਸਾਲ ਹੋਏ ਮਤਲਬ ਵੀ ਲਿਆਂਦੇ ਨੂੰ। ਹਾਂ ਤੁਸੀਂ ਲਿਆਂਦੇ? ਹਾਂ 1.5-2 ਸਾਲ ਹੋ ਗਏ ਮੁੜ ਕੇ ਮੈਂ ਛੱਡਿਆ ਨਹੀਂ। ਹੁਣ ਤਕਰੀਬਨ ਇਹਦੀਆਂ 3 ਰਿਜ਼ਲਟ ਆਏ ਆ, 3 ਚੰਗੇ ਆਏ ਆ, ਬਸ਼ੇਰੀਆਂ ਆਈਆਂ। ਤੇ ਹੁਣ ਛੱਡਿਆ, ਹੁਣ ਹੈਗੀਆਂ 30-35 ਘੋੜੀਆਂ ਕੱਢਣ ਦੀਆਂ। ਇਹਦੇ ਤੋਂ 30-35 ਘੋੜੀਆਂ ਕੱਢਣ? ਹਾਂ ਘੋੜਾ ਚੰਗਾ ਯਾਰ। ਉਹ ਵੀ ਜਿਹੜੀਆਂ ਮਿਲੀਆਂ ਇੱਥੇ ਆ ਕੇ ਘੋੜਾ ਉਹੀ ਮਿਲੀਆਂ ਵੀ ਜਿਹੜਾ ਬੰਦਾ ਦੇਖ ਲੈਂਦਾ ਸੀ ਘੋੜਾ ਉਹੀ ਮਿਲਾ ਕੇ ਲੈ ਕੇ ਜਾਂਦਾ ਸੀਗਾ। ਇਹਦੀ ਇਹ ਕਿਹਦਾ ਹੈ? ਇਹ ਪ੍ਰਭਾਤ ਦਾ। ਪ੍ਰਭਾਤ ਦਾ ਹੈ ਤੇ ਇਹਦੀ ਫੀਸ ਫੂਸ ਕਿੰਨੀ ਲੈਂਦੇ ਆ? ਇਹਦੀ 21,000 ਫੀਸ ਆ ਜੀ। 21,000 ਰੁਪਇਆ ਫੀਸ ਆ, ਜਾਇਜ਼ ਫੀਸ ਤੇ ਘੋੜਾ ਮਿਲ ਰਿਹਾ ਤਾਂ ਕਰਕੇ। ਬਾਕੀ ਆਪਾਂ ਨੂੰ ਫੀਸ ਦਾ ਐਵੇਂ ਨਹੀਂ, ਜਿਹੜਾ ਬੰਦਾ ਨਹੀਂ ਮਿਲਾ ਸਕਦਾ ਜੀ ਵੀ ਗਰੀਬ ਬੰਦਾ ਉਹਨੂੰ ਆਪਾਂ ਕੋਈ ਚੱਕਰ ਨਹੀਂ, ਫੀਸ ਤਾਂ ਹੀ ਨਹੀਂ ਆਪਾਂ ਨੂੰ ਵੀ ਆਪਾਂ ਨੂੰ ਪ੍ਰੂਫ ਹੋਵੇ ਵੀ 3 ਘੋੜਿਆਂ 'ਚੋਂ ਆਪਾਂ ਕੋਈ ਆਉਣੀ ਸਾਹਮਣ ਦਾ ਵੀ, ਚਾਹੇ 20 ਦਿਨ ਖੜੀ ਰਹੇ ਚਾਹੇ ਮਹੀਨਾ ਖੜੀ ਰਹੇ ਮਾਰਵਾੜੀ ਮੇਰੇ ਹਿਸਾਬ ਨਾਲ ਕੋਈ ਫੀਸ 21 ਰੱਖਦਾ ਹੀ ਨੀ। ਸ਼ੁਰੂਆਤ ਵੀ ਨੀ 21 ਰੱਖਣਾ ਕਰਦਾ ਬਾਈ। ਮਾਰਵਾੜੀ ਦਾ ਤਕਰੀਬਨ ਅਗਲਾ 51,000 ਰੁਪਏ ਨਾਲ ਸ਼ੁਰੂਆਤ ਕਰਦਾ, 31 ਤਾਂ ਬਹੁਤ ਹੀ ਘੱਟ ਵਾਲਾ ਹੋ ਜਾਂਦਾ। ਬੱਚੇ ਕਿਹੋ ਜਿਹੇ ਮਤਲਬ ਸਾਰੇ ਜਿਵੇਂ 4 ਪੈਰ ਚਿੱਟੇ ਮੱਥੇ ਪਟਾ, 2 ਪੈਰ ਚਿੱਟੇ ਮੱਥੇ ਪਟਾ, ਬਸ ਐਂ ਦਿੰਦਾ ਜੀ ਕਮੈਤ ਜਾਂ ਕਾਲਾ, ਬਸ 4 ਪੈਰ ਚਿੱਟੇ ਮੱਥੇ ਪਟਾ। ਅੱਛਾ ਕਮੈਤ ਜਾਂ ਕਾਲਾ। ਹਾਂ ਬੱਚੇ ਸੋਹਣੇ ਹੁੰਦੇ? ਬੱਚੇ ਚੰਗੇ ਹੁੰਦੇ ਜੀ। ਬੱਚੇ ਤੇਰੇ ਕੋਲੇ ਮਿਲੀਆਂ ਮੰਗਾਂ ਤੇ 3 ਹੀ ਆਏ ਆ? ਹਾਂਜੀ ਹਾਂਜੀ। 30-35 ਘੋੜੀਆਂ ਕੱਪ? ਹਾਂਜੀ ਹਾਂਜੀ 30-35 ਘੋੜੇ ਯਾਰ। ਘੋੜਾ ਮੇਰੇ ਨਾਲ ਮੈਨੂੰ ਬਹੁਤ ਸੋਹਣਾ ਲੱਗਿਆ, ਮੈਨੂੰ ਆਨੰਦ ਆਇਆ ਦੇਖ ਕੇ ਘੋੜਾ। ਇਹਦੀ ਹਾਈਟ ਕਿੰਨੀ ਹੋਊਗੀ ਇਹਦੀ? ਇਹ ਫੱਟੀ ਵਾਲੀ ਦਾ ਹੀ 64 ਹੈ ਜੀ। ਹਾਂ 64 ਇੰਚ ਘੋੜਾ ਹਾਈਟ ਆ। ਹਾਂ ਜੀ। ਤੇ ਜਿਹੜਾ ਜਿਹੜਾ ਇਹ ਹੈ ਤਾਂ 64 ਤੋਂ ਬਾਹਰ ਆਪਾਂ 64 ਹੀ ਕਹਿੰਦੇ ਆ। 64 64 ਵੀ ਬਥੇਰੀ ਹਾਈਟ ਹੁੰਦੀ ਆ, 64 ਕਿਤੇ ਥੋੜੀ ਹਾਈਟ ਹੁੰਦੀ ਆ ਯਾਰ। ਹਾਂਜੀ 64 12 5 60 ਤੇ ਸਵਾ 5 ਫੁੱਟ ਬਣ ਜਾਂਦਾ, 5.5 ਫੁੱਟ ਦੇ ਨੇੜੇ ਬਣ ਜਾਂਦਾ। ਹਾਂ ਤੇ ਨਹੀਂ ਨਹੀਂ ਬਹੁਤ ਬਹੁਤ ਸੋਹਣੀ ਹਾਈਟ ਹੁੰਦੀ ਹੈ, 64 ਇੰਚ ਕਿਤੇ ਥੋੜ੍ਹੀ ਹਾਈਟ ਆ। ਹਾਂਜੀ ਘੋੜਾ ਸੋਹਣਾ ਲੱਗਣਾ ਚਾਹੀਦਾ, ਬਾਹਲਾ ਛੋਟਾ ਗਾਂਢਾ ਲੱਗਦਾ ਘੋੜਾ, ਉਹ ਤਾਂ ਦੇਖਣ ਨੂੰ ਹੀ ਪਤਾ ਲੱਗਦਾ ਵੀ ਛੋਟਾ ਘੋੜਾ। ਹੈਂ ਮਿਹਨਤ ਤਾਂ ਬਾਹਲੀ ਆ, ਮਿਹਨਤ ਬਾਹਲੀ ਆ, ਦਿਖਾਉਂਦਾ ਹੈ ਨਹੀਂ। ਹਾਂ ਮਿਹਨਤ ਹੀ ਕਰੀ ਜਾਂਦਾ।
ਫਿਰ ਹੁਣ ਮਹੀਨਾ ਰਿਹਾ ਉਹ ਭੱਜ ਗਿਆ ਅਖੀਰ ਨੂੰ ਫਿਰ ਆਪ ਨੂੰ ਸਾਹਮਣੇ ਪਏ ਇਸੇ ਸੀ ਮਹੀਨੇ ਚ ਚਾਰ ਸੀਰੀ ਉੱਡ ਗਏ ਨਹੀਂ ਤੇ ਚਾਰ ਸੀਰੀ ਨੂੰ ਕਿਵੇਂ ਉੱਡ ਜਾਂਦਾ ਤੇਰੇ ਨਾਲ ਇੰਨੇ ਕੰਮ ਵਾਲੇ ਬੰਦੇ ਨਾਲ ਖੜਦਾ ਨੀ ਕਹਿੰਦੇ ਘੋੜੇ ਸਾਹਮਣੇ ਔਖੇ ਆ ਖੇਤ ਤੱਕ ਰਹੀ ਜਾਂਦੇ ਆ ਵੀ ਘੋੜੇ ਤੇ ਨੀ ਖੜਦੇ ਖੇਤ ਬੰਨੇ ਖਤਰ ਹੈਗੇ ਆ ਗੱਲ ਕਰ ਵੀ ਇਹ ਤੇ ਨੀ ਖੜਦਾ ਮੈਂ ਤੈਨੂੰ ਸਹੀ ਗੱਲ ਦੱਸਾਂ ਸੀਰੀ ਕਾਹਤੋਂ ਨੀ ਖੜਦਾ ਸੀਰੀ ਕੰਮ ਕਰਕੇ ਨੀ ਖੜਦਾ ਕੰਮ ਦਾ ਨੀ ਕੋਈ ਡਿੱਕਾ ਸੀਰੀ ਨੂੰ ਸੀਰੀ ਭਰ ਲਿਆ ਥੋੜ੍ਹੀ ਜਿਹੀ ਮੌਜ ਮਸਤੀ ਜਿਹੜੇ ਬੰਦੇ ਜਾਂਦੇ ਆ ਛੋਆਂ ਤੇ ਮੰਡੀਆਂ ਤੇ ਤੋ ਤਕਰੀਬਨ ਤੱਕ ਬਾਹਰ ਨਿਕਲਣ ਦਾ ਮਹੀਨੇ ਦੋ ਮਹੀਨਿਆਂ ਬਾਅਦ ਮੌਕਾ ਮਿਲਦਾ ਉਹਨਾਂ ਜਿਹੜਾ ਆਪਾਂ ਇੱਥੇ ਸੈਰ ਪਸਾਉਂਦੇ ਹਾਂ ਹਨਾ ਉਹਦਾ ਕਿਤੇ ਨਾ ਕਿਤੇ ਸੀਰੀ ਚੱਲਣ ਲੱਗ ਜਾਂਦਾ ਮੰਨਦਾ ਤੂੰ ਗੱਲ ਬਈ ਅਗਲਾ ਦਾ ਯਾਰ ਘਰੇ ਹੀ ਰਹਿਣਾ ਕਿਉਂਕਿ ਹਰੇਕ ਬੰਦਾ ਕੋਈ ਵੀ ਆ ਜਾਨਵਰਾਂ ਨੂੰ ਨੀਰਾ ਚਾਰਾ ਕਦੇ ਪਾਉਂਦਾ ਨੀ ਸੀ ਕਿਤੇ ਪਾ ਦਿੰਦਾ ਬੇਟਾਇਮਾ ਪਾ ਦਿੰਦਾ ਕਈ ਪਸ਼ੂਆਂ ਦਾ ਆਪਣਾ ਨੁਕਸਾਨ ਕਰਤਾ ਜੀ ਉਹਨਾਂ ਨੇ ਮੱਝਾਂ ਗਾਈਆਂ ਵੀ ਤਕਰੀਬਨ ਦੋ ਆਪਣੇ ਡੈਥ ਹੋ ਗਈ ਤੇ ਜਿਹੜਾ ਉਹ ਨੌਕਰ ਆ ਜਾ ਉਹ ਘੱਲਣ ਵਾਲੀ ਚੇਤਕ ਦਾ ਜੀ ਜਿਹੜਾ ਇੱਕ ਮਿੰਟ ਉਹ ਜਿਹੜਾ ਨੁਕਰਾ ਜਿਹੜਾ ਛੋਟਾ ਬਸੇਰਾ ਉਹ ਹਾਂ ਉਹ ਘੱਲਣ ਵਾਲੀ ਚੇਤਕ ਦਾ ਜੀ 31-32 ਮਹੀਨਿਆਂ ਦਾ ਹੋ ਗਿਆ ਜੀ ਫੱਟੀ ਵਾਲੀ ਸਿਹਟ ਹਾਈਟ ਆ ਜੀ ਉਹਦੀ ਹਾਈਟ ਬਹੁਤ ਆ ਸੋਹਣ ਬਹੁਤ ਆ ਹਾਂਜੀ ਉਹ ਕਿੰਨੇ ਚਿਰ ਦਾ ਹੋ ਗਿਆ ਉਮਰ ਕਿੰਨੀ ਹੋ ਗਈ ਉਹਦੀ 32 ਮਹੀਨੇ ਹੋ ਗਏ ਜੀ ਘੋੜੇ ਚੰਗੇ ਬਣਨ ਵਾਲੇ ਖਰੀਦੇ ਤੇ ਜੇ ਪਰਖ ਨਾ ਹੁੰਦੀ ਫਿਰ ਤੇਰੇ ਘਰੇ ਆ ਕੇ ਘੋੜੇ ਨਹੀਂ ਬਣਨੇ ਸੀ ਮੈਂ ਜੀ ਸੱਟਾਂ ਬਹੁਤ ਖਾਧੀਆਂ ਜੀ ਬਹੁਤ ਜ਼ਿਆਦਾ ਇਕੱਲਾ ਵੀ ਘੋੜਿਆਂ ਨੇ ਮੈਨੂੰ ਦੁਨੀਆ ਬਹੁਤ ਦਿਖਾਈ ਆ ਛੋਟੀ ਉਮਰ 'ਚ ਮੈਨੂੰ ਐਂ ਲੱਗਦਾ ਵੀ ਹਰੇਕ ਬੰਦੇ ਨੂੰ ਵੀ ਕੋਲੇ ਘੋੜੇ ਚਾਹੀਦੇ ਬੰਦੇ ਦੀ ਪਰਖ ਸਭ ਕੁਛ ਪਤਾ ਲੱਗ ਜਾਂਦਾ ਵੀ ਮਤਲਬ ਜਿਹੜੇ ਬੰਦੇ ਕੋਲ ਘੋੜੇ ਹੈਗੇ ਆ ਠੱਗ ਚੋਰ ਚਲਾਕ ਦਾ ਹਰੇਕ ਬੰਦੇ ਪਰਖ ਹੈ ਵੀ ਮਤਲਬ ਕਿਹੜਾ ਬੰਦਾ ਕੰਮ ਆਊ ਜਿਹੜਾ ਨਹੀਂ ਆਉਂਦਾ ਸਾਰਾ ਉਸ ਇਹਦੇ ਵਿੱਚ ਹੀ ਆ ਜਿਹੜੇ ਬੰਦੇ ਨੇ ਘੋੜੇ ਰੱਖ ਲਏ ਕਿਆ ਬਾ ਬਹੁਤ ਵੱਡੀ ਗੱਲ ਆਖੀ ਤੁਸੀਂ ਮੈਨੂੰ ਪਤਾ ਵੀ ਮੇਰੇ 'ਤੇ ਕਿਵੇਂ ਮਤਲਬ ਕਿੰਨੀਆਂ ਮੁਸ਼ਕਲਾਂ ਨਾਲ ਮੈਂ ਇੱਥੋਂ ਮਤਲਬ ਮੈਨੂੰ ਜਦੋਂ ਮੈਂ ਪਹਿਲੀ ਘੋੜੀ ਇੱਕ ਅੱਧੀ ਕੋਈ ਮੁਸ਼ਕਲ ਦੱਸ ਦੇ ਘੋੜੀ ਮੇਰੇ ਕੋਲ ਲਾਲ ਚੰਬੀ ਸੀਗੀ ਇੱਥੇ ਮੇਰੇ ਕੋਲ ਸਟਾਰਟਿੰਗ 'ਚ 8-10 ਪਹਿਲਾਂ ਮੈਨੂੰ ਇੱਥੇ ਆਖਿਆ ਕਰਨਾ ਵੀ ਇਹ ਸਾਂਝ ਜੰਮੂਗੀ ਉਹ ਵਿਚਾਰੀ ਚੱਲ ਜਾ ਇਹੋ ਜਿਹਾ ਆਪਣੀ ਕਿਸਮਤ 'ਚ ਹੋਇਆ ਕਰੇ ਵੀ ਚੰਬਾ ਦੇ ਦਿਆ ਕਰੇ ਉਹ ਫਿਰ ਆ ਗਏ ਕਹਿਦਾ ਕਰਨ ਯਾਰ ਵੀ ਇਹ ਤਾਂ ਸਾਂਝ ਜੰਮੂਗੀ ਵੀ ਅੱਜ ਦਾਦੀ ਦੀ ਕਿਰਪਾ ਨਾਲ ਤਿੰਨ ਤਾਂ ਆਪਣੇ ਘਰੇ ਖੜ੍ਹੇ ਆ ਅਤੇ ਹਜੇ ਇੱਕ ਵੇਚਤਾ ਆਪਾਂ ਪਹਿਲਾਂ ਵੇਚਤਾ ਤਿਆਰ ਕਰਕੇ ਅਤੇ ਵੀ ਦਾਦੀ ਦੀ ਕਿਰਪਾ ਉਸ ਨੇ ਦਿੱਤੀ ਹੈ ਅਤੇ ਹੁਣ ਮਤਲਬ ਵੀ ਉਹ ਬਾਈਆਂ ਨੂੰ ਜੇ ਦੱਸਣਾ ਹੋਵੇ ਵੀ ਉਸੇ ਘੋੜੀ ਦੇ ਰੰਗ ਆ ਜੇ ਮੇਰੇ ਕੋਲ ਹੈਗੀ ਸੀਗੀ ਉਹਨੂੰ ਠੋਕਰਾਂ ਮਰਵਾਈਆਂ ਹਨਾ ਤੇ ਉਹਨਾਂ ਨੇ ਤਾਨੇ ਮਾਰੇ ਕਿਵੇਂ ਲਾ ਲਓ ਉਹਦੀਆਂ ਪੈੜਾਂ ਸੀ ਕਰਮ ਵਾਲੀ ਦੀਆਂ ਯਾਰ ਭਾਗ ਹੀ ਕਰ ਗਈ ਕੰਮ ਉਹ ਮੈਂ ਇਹਨੂੰ ਧਰੋਂ ਲੜਦਾ ਜੀ ਹਾਂਜੀ ਵੀ ਆਪਦਾ ਚਾਹੀਦਾ ਨਹੀਂ ਸੀ ਚਾਹੀਦਾ ਨਹੀਂ ਸੀ ਵੀ ਆਹ ਨਾ ਰੱਖ ਮੈਂ ਇੱਧਰ ਵੀ ਨਹੀਂ ਆਇਆ 3 ਸਾਲ ਜੀ ਉਧਲੇ ਮਕਾਨ 'ਚ ਹੀ ਰਹਿੰਦੇ ਸੀਗੇ ਜੀ ਅੱਛਾ ਇੱਧਰ ਨਹੀਂ ਆਇਆ ਬਾਪੂ ਨਾ ਵੀ ਰਾਤਾਂ ਮੰਨਦੇ ਨਹੀਂ ਜਦੋਂ ਤੇ ਬਾਪੂ ਹੁਣ ਕਿਉਂ ਆਇਆ ਅੱਜ ਕਾਹਤੋਂ ਆਇਆ ਘੋੜੇ ਚੰਗੇ ਲੱਗ ਗਏ ਹੁਣ ਤਾਂ ਜੀ ਜਦੋਂ ਆਪਦਾ ਵੀ ਇਹ ਚੰਗਾ ਕੰਮ ਕਰਦਾ ਫਿਰ ਆਉਣਾ ਵਾਲਾ ਜੇ ਬਾਪੂ ਮਨਾ ਲਿਆ ਮੇਰੇ ਸਾਹ ਨਾਲ ਦੁਨੀਆ ਹੀ ਮਨਾ ਲਈ ਯਾਰ ਬਾਪੂ ਮੰਨ ਗਿਆ ਹੈ ਬਾਪੂ ਮੰਨ ਗਿਆ ਨਹੀਂ ਠੀਕ ਹੈ ਸਪੋਰਟ ਬਹੁਤ ਆ ਇਹਨਾਂ ਨੇ ਮੈਨੂੰ ਗੱਲ ਲਿਓ ਘੋੜੇ ਚੰਗੇ ਤਿਆਰ ਕਰ ਲਏ ਹੁੰਦੇ ਮਿਹਨਤ ਕੀਤੀ ਆ ਘੋੜਿਆਂ ਨੂੰ ਦੁਨੀਆ ਦੇਖੂਗੀ ਦੱਸੂਗੀ ਹੁਣ ਤੂੰ ਫੇਸਬੁੱਕ 'ਤੇ ਤੂੰ ਜਿੱਥੇ ਆਪਾਂ ਪਾਉਣੀ ਆ ਅਤੇ ਤੂੰ ਹੁਣ ਕਮੈਂਟ ਉਹ ਪੜ੍ਹੇ ਨਹੀਂ ਜਾਣੇ ਜਿਹੜੇ ਲੋਕਾਂ ਨੇ ਦੱਸਣੇ ਸੁਨੇਹੇ ਦੇਣੇ ਆ ਅਤੇ ਉਹ ਤੈਨੂੰ ਪੜ੍ਹ ਕੇ ਸੁਣਾਊਗਾ ਵੀ ਕੀ ਲੋਕਾਂ ਨੇ ਆਖਿਆ ਘੋੜਿਆਂ ਬਾਰੇ ਉਹ ਕਮੈਂਟਾਂ ਵਾਲੇ ਭਾਈ ਕਮੈਂਟ ਕਰਿਓ ਵੀ ਪ੍ਰੀਤ ਨੇ ਇੰਨੀ ਮਿਹਨਤ ਕੀਤੀ ਆ ਅਤੇ ਬਾਪੂ ਨੂੰ ਪੜ੍ਹ ਕੇ ਸੁਣਾਊਗਾ ਫਿਰ ਬਾਪੂ ਨੂੰ ਪੜ੍ਹ ਕੇ ਸੁਣਾਈ ਬਾਈ ਕੋਈ ਗੱਲ ਨਹੀਂ ਹੈਂ ਵੀ ਦੁਨੀਆ ਕਿਵੇਂ ਸਲਾਮ ਠੋਕਦੀ ਆ
ਲਾਜ਼ਮੀ ਅੰਦਰ ਖਾਤੇ ਬੰਦਾ ਖੜ ਕੇ ਮਿਹਨਤ ਕਰੀ ਗਿਆ। ਹਾਂਜੀ ਇਹ ਕਿੰਨੇ ਕਿੰਨੇ ਸਾਲਾਂ 'ਚ ਇਹ ਹੋਇਆ ਵੀ ਇਹ ਘੋੜੇ ਆ ਕੇ ਖੜ ਗਏ ਉਹ ਚੰਬੀ ਘੋੜੀ ਤੋਂ? ਇਹ ਤਕਰੀਬਨ ਜੀ ਵੀ 3-4 ਸਾਲ ਹੋ ਗਏ ਜੀ। ਉਮਰ ਵੀ ਤੇਰੀ ਥੋੜ੍ਹੀ ਹੋਈ ਆ। ਹਾਂ ਉਮਰ ਤੇਰੀ ਕਿੰਨੀ ਆ? ਮੇਰੀ ਹੈਗੀ ਜੀ 24-25 ਸਾਲ ਜੀ। ਹਾਂ 25 ਸਾਲ ਦੀ ਉਮਰ ਆ ਇਹਦੀ ਅਤੇ ਕਹਿ ਲਾ ਵੀ ਤੂੰ 21-22 ਸਾਲ ਦਾ ਸੀ ਜਦੋਂ ਇਹ ਸ਼ਰਾਰਤ 'ਚ ਪੈ ਗਿਆ। ਨਹੀਂ ਊਂ ਤਾਂ ਮੈਨੂੰ ਤਕਰੀਬਨ ਮੈਂ 17-18 ਸਾਲ 'ਚ ਹੀ ਰੱਖਣ ਲੱਗ ਗਿਆ ਘੋੜੀਆਂ ਵੀ ਉਹ ਘੋੜੀ ਰਹੀ ਆ ਮੇਰੇ ਕੋਲ 4-5 ਸਾਲ ਉਹ ਵੀ ਉਹਦੀ ਤਾਂ ਕਰਕੇ ਦੱਸਦਾ ਵੀ ਚੰਬੇ ਦੇਈ ਗਈ ਵੀ ਉਹਦੀ ਹਿਸਟਰੀ ਬਈ ਬਾਪੂ ਦੇ ਗਲ 'ਚ ਨਹੀਂ ਅੰਗੂਠਾ ਦਿੱਤਾ ਵੀ ਬਾਪੂ ਨਹੀਂ ਲੋਕ ਮੈਨੂੰ ਟਿੱਚਰਾਂ ਕਰਦੇ ਬਦਲਣੀ ਆ। ਨਹੀਂ ਇਹਨਾਂ ਦੀ ਸਪੋਰਟ ਮੈਨੂੰ ਉਹ ਵੀ ਪੂਰੀ ਸੀਗੀ ਜੀ ਵੀ ਮਤਲਬ ਜਿੰਨੇ ਮਰਜ਼ੀ ਰੁਪਈਏ ਲੈ ਜਾ ਕੋਈ ਦਿੱਕਤ ਨਹੀਂ ਗੱਲ ਕਰੇ ਇਹਨਾਂ ਤੋਂ ਮੈਂ ਲੈਤਾ ਨਹੀਂ ਵੀ ਮਤਲਬ ਕੁਛ ਵੀ ਜਵਾਬ ਦੀ ਮਤਲਬ ਘੋੜੀ ਸੂਨਦੀ ਸੀਗੀ ਬੱਚਾ ਵੇਚ ਦਿੰਦੇ ਸੀਗੇ ਵੀ ਇਹਨਾਂ ਨੇ ਮੈਨੂੰ ਬਹੁਤ ਆਖਿਆ ਵੀ ਮਾੜਾ ਕੰਮ ਨਾ ਕਰੀ ਵੀ ਚੰਗੇ ਰੁਪਈਏ ਖਾਤਰ ਵੀ ਜੋ ਮਰਜ਼ੀ ਲੈ ਲਾ ਮੇਰੇ ਡੈਡੀ ਦੀ ਹੱਦੋਂ ਵੱਧ ਸਪੋਰਟ ਹੈ ਮੇਰੇ ਦਾਦਾ ਜੀ ਦੀ ਸਪੋਰਟ ਬਹੁਤ ਆ ਵੀ ਜੋ ਮਰਜ਼ੀ ਲੈ ਲਾ ਕੋਈ ਦਿੱਕਤ ਨਹੀਂ। ਉਹ ਚੰਗੇ ਨਸ਼ੇ ਤੇ ਲੱਗਿਆ ਵਾ ਨਹੀਂ ਮਾੜੇ ਤੇ ਲੱਗੂਗਾ। ਇੱਕ ਬੰਦਾ ਜੀ ਸਾਰੇ ਘਰ ਨੂੰ ਗਾਉਂਦਾ ਨਸ਼ਾ ਖਾਣ ਸਾਰੇ ਦਸ ਜੀਆਂ ਨੂੰ ਪੱਟੀ ਮਿਸ ਕਰ ਦਿੰਦਾ ਬਾਪੂ। ਦਸਾਂ ਦੀ ਤਾਂ ਜਿਉਂਦਿਆਂ ਦੀ ਕਰ ਦਿੰਦਾ ਤੇ ਜਿਹੜੀ ਆਉਣ ਵਾਲਿਆਂ ਦੀ ਕਰਦਾ ਉਹ ਵੱਖਰੀ ਕਰਦਾ ਗਾਹਾਂ ਗਾਂ ਵਾਲੀ ਲਾਤ ਦੀ ਕਰਦਾ ਜਿਹੜੀ ਉਹ ਤਾਂ ਕੁਲ ਨਾਸ ਕਰ ਦਿੰਦਾ ਕੁਲ ਖੜ ਜਾਂਦੀ ਆ ਤੇ ਇੱਥੇ ਖੜ ਜਾਂਦੇ। ਹਾਂ ਉਹੀ ਗੱਲ ਵੀ ਕੁਲ ਹੀ ਖੜ ਜਾਂਦੀ ਆ। ਉਹ ਤਾਂ ਪਤਾ ਨਹੀਂ ਕਿੰਨੇ ਟੱਬਰ ਗਾਹਾਂ ਵਾਲੇ ਫਨਾਹ ਕਰਦਾ ਆਪਾਂ ਨੂੰ ਤਾਂ ਇਕੱਲਾ ਇਹੀ ਦੀਂਦਾ ਜਿਹੜਾ ਜਿਉਂਦਾ ਹੁੰਦਾ। ਗਾਂ ਕਿੱਥੇ ਜਾਣੀ ਹੁੰਦੀ ਆ ਕੋਲ ਕਿੱਥੇ ਨਾ ਰਹਿਣਾ ਹੁੰਦਾ ਬਜ਼ੁਰਗਾਂ ਦਾ ਫਲਾਨਿਆਂ ਦੇ ਫਲਾਨਿਆਂ ਦੇ ਤੇ ਜਿਹਦਾ ਜਵਾਕ ਮਾੜਾ ਹੋ ਗਿਆ ਉਹ ਸਾਰੀ ਕੋਲੀ ਨਾਸ ਕਰ ਦਿੰਦਾ। ਬਜ਼ੁਰਗ ਜਿੱਦਾਂ ਆਪਾਂ ਲੋਹੜੀ ਬੰਨਦੇ ਹਾਂ ਜਵਾਕ ਦੀ ਸਿਹਰੇ ਬੰਨਦੇ ਹਾਂ ਸਰੀ ਬੰਨਦੇ ਹਾਂ ਉੱਦਾਂ ਆਪਾਂ ਇਸੇ ਚਾਅ 'ਚ ਹੀ ਬੰਨਦੇ ਹਾਂ ਵੀ ਭਾਈ ਜਵਾਕ ਆਪਣਾ ਨਾਂ ਰੱਖੂਗਾ ਆਪਣੀ ਜ਼ਮੀਨ ਜਾਇਦਾਦ ਨੂੰ ਸਾਂਭੂਗਾ ਆਪਣੀ ਪੀੜ੍ਹੀ ਵਧੀ ਹੈ ਪੀੜ੍ਹੀ ਵਧੀ ਹੈ ਅਤੇ ਫਿਰ ਉਹ ਨਸ਼ੇ ਵਾਲਾ ਫਿਰ ਉਹ ਸਾਰੇ ਸਰੀ ਬੰਨੇ ਗਾਲ ਦਿੰਦਾ। ਆਪਾਂ ਕਹਿ ਵੀ ਦਿੰਦੇ ਹੁੰਦੇ ਹਾਂ ਕਿਸੇ ਕਮਚਾਲੇ ਨੂੰ ਵੀ ਕਹਿ ਵੀ ਦੇਈਦਾ ਵੀ ਤੂੰ ਤਾਂ ਗੋਲੀ ਖਰਾਬ ਕੀਤਾ ਸਵਾ ਮਨ ਹੋਰ ਤੂੰ ਕੀ ਕੀਤਾ ਆ ਕੇ ਹੈ ਨਾ ਉਹ ਇਸੇ ਕਰਕੇ ਕਹਿੰਦੇ ਹਾਂ ਅਤੇ ਫਿਰ ਬਈ ਭਾਈ ਤੂੰ ਮਤਲਬ ਬੰਡੇ ਗੁੜ ਦੀ ਲਾਜ ਰੱਖੀ ਤੈਨੂੰ ਇਹ ਵੀ ਕਿਹਾ ਜਾ ਸਕਦਾ। ਤੂੰ ਸਤਿਕਾਰ ਰੱਖਿਆ ਬਜ਼ੁਰਗਾਂ ਦਾ ਅਖੀਰ ਨੂੰ ਵਿਰੋਧ ਨਹੀਂ ਕੀਤਾ ਮਨਾ ਲਏ ਲੜਿਆ ਨਹੀਂ ਸਾਡੇ ਰਿਸ਼ਤੇਦਾਰਾਂ ਨੂੰ ਵੀ ਬਹੁਤ ਆਖਿਆ ਜੀ ਖਾ ਜਾਂਦਾ ਉਮਰ ਨੂੰ ਖਾ ਜਾਂਦਾ ਮਾੜਾ ਧੀ ਪੁੱਤ ਬਾਪੂਆਂ ਦਾ ਵੀ ਪਿਓ ਦਾਦੇ ਦੀ ਉਮਰ ਨੂੰ ਖਾ ਜਾਂਦਾ ਘੁਣਾ ਲੱਗ ਤੇ ਚੰਗਾ ਫਿਰ ਵਧਾ ਦਿੰਦਾ ਚੰਗਾ ਵਧਾਉਂਦਾ ਜੀ ਚੰਗਾ ਵਧਾ ਦਿੰਦਾ ਜਦੋਂ ਅੱਠੋ ਪਹਿਰੀ ਚਿੱਚ ਖੁਸ਼ੀ ਰਹਿਣੀ ਹੈ ਜੀ। ਮੈਂ ਆਪਣੇ ਨਾਲ ਤਿੰਨ ਪੀੜ੍ਹੀਆਂ ਬੈਠੀਆਂ ਪ੍ਰੀਤ ਬੈਠਾ ਪ੍ਰੀਤ ਦਾ ਦਾਦਾ ਬੈਠਾ ਪ੍ਰੀਤ ਦੇ ਤੁਹਾਡੇ ਫਾਦਰ ਸਾਹਿਬ ਨਹੀਂ ਜੀ ਅੱਛਾ ਠੀਕ ਹੈ ਜੀ ਮਤਲਬ ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਦੇਖੋ ਦਾਦੇ ਪੋਤੇ ਦੀ ਯਾਰੀ ਹੈ ਮਨਾ ਲਿਆ ਇਹਨੇ ਹੈਂ ਮਨਾ ਲਿਆ ਬਾਪੂ ਨੂੰ ਅਤੇ ਬਾਪੂ ਵੈਸੇ ਹੁਣ ਤੁਹਾਡੇ ਵੇਲੇ ਕਿਹੋ ਜਿਹੀਆਂ ਹੁੰਦੀਆਂ ਘੋੜੀਆਂ ਦੱਸਦੇ ਹੁੰਦੇ ਹੁਣ ਤਾਂ ਘੋੜੀਆਂ ਘਾੜੀਆਂ ਬਾਰੇ ਵੀ ਆਏ ਜਾਂਦੇ ਉਹਦੇ ਤਾਂ ਨਹੀਂ ਹੁੰਦੀਆਂ ਤੁਹਾਡੇ ਘਰਾਂ 'ਚ ਨਹੀਂ ਹੁੰਦੀਆਂ ਹੁਣ ਉਹ ਲੋਕਾਂ ਕੋਲ ਸੀਗੀਆਂ ਜੀ ਆਪਦਾ ਬਾਣੀਆਂ ਜਿਹੜੇ ਜਾਂਦੇ ਸੇਠ ਉਹ ਘੋੜੀ 'ਤੇ ਆਪਦਾ ਵਿਆਹ ਵੇਲੇ ਆਪਦਾ ਚੜ੍ਹਦੇ ਤਕੜੇ ਲੋਕ ਤਕੜੇ ਲੋਕ ਰੱਖਦੇ ਸੀ ਹੁਣ ਵੀ ਤਕੜੇ ਹੀ ਰੱਖਦੇ ਆ ਇਹ ਤਕੜੇ ਲੋਕਾਂ ਦੀ ਨਿਸ਼ਾਨੀ ਹੋਈ ਹੈ ਪਹਿਲਾਂ ਤੇ ਇਹਦੇ ਰਾਜੇ ਲੋਕਾਂ ਦੀ ਨਿਸ਼ਾਨੀ ਹੈ ਬਾਪੂ ਪਹਿਲਾਂ ਵੀ ਰਾਜਾ ਬੰਦਾ ਹੀ ਜੋੜੀ ਘੋੜੀ ਦਿੰਦੇ ਸੀ ਕੁੜੀ ਨੂੰ ਉਹ ਵੀ ਗੱਲਾਂ ਹੁੰਦੀਆਂ ਸੀ ਦੁਨੀਆਂ 'ਚ ਫਲਾਣੇ ਨੇ ਘੋੜੀ ਜੋੜੀ ਦਿੱਤੀ ਹੈ ਹੈ ਨਾ ਬਾਪੂ ਅਤੇ ਉਦੋਂ ਵੀ ਰਾਜੇ ਘਰੇ ਹੀ ਹੁੰਦੀਆਂ ਸੀ ਇਹ ਹੁਣ ਵੀ ਰਾਜਿਆਂ ਘਰਾਂ ਜੀ ਇਹ ਰਾਜੇ ਖਾਨਦਾਨਾਂ ਦੇ ਘਰੇ ਹੀ ਹੁੰਦੀਆਂ ਊਂ ਨਹੀਂ ਹੁੰਦੀਆਂ ਇਹ ਅਤੇ ਪ੍ਰੀਤ ਇਹ ਤਾਂ ਹੋ ਗਿਆ ਅਤੇ ਨੌਕਰੇ ਦੀ ਆਪਾਂ ਫੀਸ ਕਿੰਨੀ ਲਿਆ ਕਰਾਂਗੇ ਉਹ 11,000 ਹੈ ਜੀ ਉਹਦੀ ਜਾਇਜ਼ ਹੀ ਰੱਖੀ ਹੈ ਆਪਾਂ ਵੀ ਹਰੇਕ ਬੰਦਾ ਮਿਲਾ ਸਕੇ ਕੁੜੀ ਹਾਈਟ ਬਹੁਤ ਆ ਕੁੜੀ ਹਾਂਜੀ ਖਾਨਦਾਨ ਬਹੁਤ ਚੰਗਾ ਹਾਂਜੀ ਘੱਲਾਂ ਵਾਲੇ ਚੇਤਕ ਦਾ ਅਤੇ ਘੱਲਾਂ ਵਾਲਾ ਚੇਤਕ ਉਹ ਆ ਜਿਹੜਾ ਭਾਈ ਹਾਥੀ ਘੋੜੇ ਦਾ ਭਰਾ ਰਾਜਵੀਰ ਵਾਲੇ ਘੋੜੇ ਦਾ ਭਾਗ ਸਰ ਵਾਲੇ ਰਾਜਵੀਰ ਵਾਲੇ ਘੋੜੇ ਦਾ ਬੱਚਾ ਉਹਦਾ ਉਹਨੇ ਬਹੁਤ ਚੰਗੇ ਭਾਗ ਸਰ ਵਾਲੇ ਨੇ ਬਹੁਤ ਚੰਗੇ ਬੱਚੇ ਜੰਮੇ ਗਾਂ ਚੇਤਕ ਨੇ ਘੱਲਾਂ ਵਾਲੇ ਨੇ ਬਹੁਤ ਕਮਾਲ ਕਰਤੀ ਹਾਂ ਉਹਦਾ ਦੂਜਾ ਉਹ ਬੱਚਾ ਮੈਂ ਨਾ ਜਿਉਣਾ ਉਹਦਾ ਹੀ ਆ ਜਿਹੜਾ ਸ਼ੋਜਤ ਦਾ ਅਤੇ ਬਸ ਜਿਉਣੇ ਨਾ ਇਹਦਾ ਥੋੜ੍ਹਾ ਹੀ ਫਰਕ ਆ ਬਸ ਇਹ ਗੱਲ ਵੱਖਰੀ ਹੈ ਵੀ ਪ੍ਰੀਤ ਇਹਨੂੰ ਮੰਡੀ 'ਤੇ ਨਹੀਂ ਲੈ ਕੇ ਜਾਂਦਾ ਹੋਰ ਕੋਈ ਗੱਲ ਹੈ ਨਾ ਅਤੇ ਧੌਣ ਧੂਣ ਇਹਦੀ ਚੇਤਕਾਲ ਗੋਏ ਜਮ ਉਹੀ ਲੱਗੀ ਆ ਨਾ ਧੌਣ ਹਾਂ ਅਤੇ ਇੱਕ ਤੀਜਾ ਵੀ ਆਪਣੇ ਕੋਲ ਇਹ ਡੋਡਾ ਵਾਲੀ ਪ੍ਰਿੰਸ ਦਾ ਜੀ ਇਹ ਡੋਡਾ ਵਾਲੇ ਪ੍ਰਿੰਸ ਦਾ ਹਾਂਜੀ
ਤੇ ਉਹਦੀ ਫੀਸ ਕਿੰਨੀ ਲਿਆ ਕਰਾਂਗੇ ਉਹਦੀ ਵੀ 11000 ਆ ਜੀ ਉਹਦੀ 11 ਹਾਂ ਉਹਦੇ ਬਾਲ ਬੱਚੇ ਆਏ ਉਹਦੀ ਵੀ ਹਜੇ ਹੁਣੀ ਲਿਆਂਦਾ ਜੀ ਉਹ ਆਪਾਂ ਅੱਛਾ ਉਹ ਵੀ ਖਰੀਦੇ ਹੀ ਹਾਂ ਉਹ ਵੀ ਖਰੀਦੀ ਹੈ ਇਹ ਤਿੰਨ ਖਰੀਦ ਲਏ ਹਾਂ ਜੀ ਤਿਆਰ ਕਰੇ ਆਪਾਂ ਉਹ ਵੱਡੇ ਆਈ बहुत सारे परिवार नूं सियांदी जी जे उपरा बंदा आवे तां नेड़े नहीं आउंदी बगान आपदे परिवार आ गए सियाण लैंदे हां जी हां जी गड्डी उधले मतलब ये हुण ਅੱਧੇ ਕਿੱਲੇ ਮੂੰਹ ਪੈਂਦਾ ਜੀ ਆਪਣਾ ਦੂਜਾ ਮਕਾਨ ਤੇ ਜਿੱਥੇ ਆਪਣੀ ਗੱਡੀ ਖੜੀ ਹੈ ਉੱਥੇ ਜਦੋਂ ਟਾਕੀ ਡਾ ਦਿੰਦੇ ਆ ਨਾਲ ਦੀ ਨਾਲ ਦੱਸ ਦਿੰਦੀ ਆ ਵੀ ਆ ਗਿਆ ਵੇਖ ਲੈ ਇੰਨੀ ਸੈਂਸ ਹੁੰਦੀ ਆ ਕੰਨ ਲਾ ਕੇ ਸੁਣਦੀ ਆ ਜੀ ਐ ਕੰਨ ਲਾ ਦਿੰਦੀ ਨਾਲ ਹਾਂ ਦੇਖੇ ਤੋਂ ਜਾਂਦਾ ਨਹੀਂ ਨਾ ਐ ਪੈਡ ਚੱਲ ਜਿਵੇਂ ਮੰਨ ਕੇ ਜਾ ਐ ਕਰਦੇ ਕੋਲੇ ਐ ਪੂਰੇ ਕੰਨ ਲਾ ਕੇ ਪੂਰਾ ਵੇਖ ਉਹਨੂੰ ਐ ਵੀ ਪਤਾ ਹੈ ਵੀ ਇਹ ਮੇਰਾ ਨਹੀਂ ਮੇਰੇ ਪਰਿਵਾਰ ਤੋਂ ਨਹੀਂ ਹੈਗਾ ਹੋਰ ਉਹਨੂੰ ਲੱਤ ਮਾਰਦੀ ਵੇਖ ਲੈ ਕਿੱਡਾ ਸਿਆਣਾ ਜਾਨਵਰ ਹੈ ਸ਼ੁਕਰ ਆ ਮਾਲਕ ਦਾ ਯਾਰ ਬਹੁਤ ਬਹੁਤ ਪ੍ਰੀਤ ਤੇਰੇ ਕੋਲੇ ਆ ਕੇ ਚੰਗਾ ਲੱਗਿਆ ਬਾਈ ਤੇਰਾ ਨੰਬਰ ਦੇ ਦਿੰਦੇ ਹਾਂ ਹਨਾ ਆਪਾਂ ਸਕਰੀਨ ਤੇ ਜੇ ਕੋਈ ਵੀ ਸੱਜਣ ਭਾਈ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਪ੍ਰੀਤ ਕੋਲੇ ਤਿੰਨ ਸਾਂ ਨਾ ਤਿੰਨ ਇੱਕ ਨਹੀਂ ਦੋ ਨਹੀਂ ਤਿੰਨ ਸਾਂ ਨਾ ਇੱਕ ਮਾਰਵਾੜੀ ਹੈ ਅੱਕੀ 21000 ਫੀਸ ਆ ਪ੍ਰਭਾਤ ਦਾ ਬੱਚਾ ਅਤੇ ਦੂਜਾ ਘੱਲਾਂ ਵਾਲੇ ਚੇਤਕ ਦਾ ਬੱਚਾ 66 ਇੰਚ ਹਾਈਟ ਆ ਬਹੁਤ ਵੱਡਾ ਅਤੇ ਬਹੁਤ ਉੱਚਾ ਅਤੇ ਬਹੁਤ ਸੋਹਣਾ ਘੋੜਾ ਅਤੇ ਤੀਜਾ ਬਸ਼ੇਰਾ ਡੋਡਾਂ ਵਾਲੇ ਪ੍ਰਿੰਸ ਦਾ ਸੁਨੱਖਾ ਉਹ ਵੀ ਬਹੁਤ ਜ਼ਿਆਦਾ ਉਹਦੀ ਹਾਈਟ ਥੋੜ੍ਹੀ ਘੱਟ ਆ ਉਹਦੀ ਹਾਈਟ ਘੱਟ ਆ ਜੀ ਉਹ ਫਿਰ ਉਮਰ ਦਾ ਇੱਕ ਤਾਂ 4.5 ਸਾਲ ਦਾ ਤਾਂ ਡੋਡ ਵਾਲਾ ਹੋ ਗਿਆ ਜੀ ਇਹ 32 ਮਹੀਨਿਆਂ ਦਾ ਹੋਇਆ ਜੀ ਆਪਣਾ ਕੱਲਾਂ ਵਾਲੇ ਚੇਤਕ ਦਾ ਇਹ ਤਾਂ ਹੋਰ ਵੀ ਵੱਡਾ ਹੋ ਜੂ ਕੱਲਾਂ ਵਾਲੇ ਚੇਤਕ ਵਾਲਾ ਹਾਂਜੀ ਹਾਂਜੀ ਇਹ ਕੱਲਾਂ ਵਾਲਾ ਚੇਤਕ ਵਾਲਾ ਤਾਂ ਬਹੁਤ ਵੱਡਾ ਹੋ ਜੂਗਾ ਅਤੇ ਮਾਲਕ ਕਿਰਪਾ ਕਰੇ ਜਾਣੀ ਤਾਂ ਘੋੜੇ ਦੇ ਕੋਲ ਮੁੰਡੇ ਨੇ ਭਾਈ ਰੱਖੇ ਹੌਸਲਾ ਵੀ ਦੇਣਾ ਇਹ ਵੀ ਲਾਂਭਾ ਵੀ ਦੇਣਾ ਵੀ ਭਾਈ ਤੈਨੂੰ ਦਿਖਾਉਣੇ ਚਾਹੀਦੇ ਸੀ ਟਾਈਮ ਨਾ ਹੋ ਸਕਦਾ ਇੱਥੋਂ ਨੇੜੇ ਤੇੜੇ ਵਾਲੇ ਬੰਦੇ ਕਿਤੇ ਪਰੇ ਉਰੇ ਤੁਰੇ ਫਿਰਦੇ ਹੋਣ ਤੇ ਤੂੰ ਦਿਖਾਏ ਨਹੀਂ ਇਸ ਕਰਕੇ ਤੇਰੇ ਕੋਲ ਆ ਨਾ ਸਕੇ ਹਾਂ ਨਹੀਂ ਬਹੁਤ ਲਾਂਬਾ ਆ ਕੇ ਲਾਂਬੇ ਦਿੱਤੇ ਐ ਭਾਈ ਤੂੰ ਪਹਿਲਾਂ ਜੀ ਬਹੁਤ ਕਹਿੰਦੇ ਜੀ ਘੋੜੀ ਫਲਾਣੇ ਤਾਂ ਤੂੰ ਮਲਾ ਕੇ ਲੈ ਕੇ ਆਇਆ ਵੀ ਆਪਣੇ ਏਰੀਏ 'ਚ ਘੋੜਾ ਖੜਾ ਸੀ ਤੂੰ ਕਿਉਂ ਨਹੀਂ ਦੱਸਿਆ ਤੇ ਸੱਜਣੋਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਵੀ ਕਰਨੇ ਆ ਜੇ ਇਹੋ ਜਿਹੇ ਘੋੜੇ ਲੱਗੇ ਉਵੇਂ ਕਮੈਂਟ ਕਰਨੇ ਆ ਤੇ ਇਹ ਕਮੈਂਟ ਇਹਨੇ ਬਾਪੂ ਨੂੰ ਪੜ੍ਹ ਕੇ ਸੁਣਾਉਣੇ ਆ ਠੀਕ ਹੈ ਕਿ ਨਹੀਂ ਕਮੈਂਟ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਹੋ ਸਕੇ ਤਾਂ ਚੈਨਲ ਆਪਣਾ ਸਬਸਕ੍ਰਾਈਬ ਕਰਕੇ ਰੱਖ ਲਓ ਪ੍ਰੀਤ ਵਰਗੇ ਮੁੰਡਿਆਂ ਦੀਆਂ ਜਿਹੜੇ ਬੰਦੇ ਦਿਖਾਉਂਦੇ ਨਹੀਂ ਜਿਹੜੇ ਘੋੜੇ ਛੁੱਪ ਹੀ ਖੜੇ ਰਹਿੰਦੇ ਆ ਉਹੋ ਜਿਹੇ ਘੋੜਿਆਂ ਦੀਆਂ ਵੀਡੀਓ ਤੁਹਾਨੂੰ ਕੱਢ ਕੱਢ ਕੇ ਲਿਆ ਕੇ ਵਿਖਾਵਾਂਗੇ ਜਿਉਂਦੇ ਰਹੋ